तू ही
वाहे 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 गुरु अजय सारे नहीं बोल रहे वाहे संगत एक बारी प्यार ना लखो धन गुरु रामदास जी धन गुरु रामदास जी धन धन बाबा दीप सिंह जी जिंदगी विच अग्गे वधन दे लई ए जरूर याद रखियो जिंदगी दे विच जे अग्गे वधना है ते सोच अपनी वड्डी रखियो एक बारी बोलो वाहिगुरु क्योंकि छोटी सोच ते पैर दी मोच अग्गे नहीं वधन देंदी कहदे वाहिगुरु दूजी गल जे अग्गे वधना है ना ते अपने कम नूं लैके जिद्दी बनो जिद्दी चंगे काम नूं लै के ते ओ जिद किसे दूजे नाल नहीं जिद अपने आप नाल करो काम नूं पूरा करन दे लई कहदे वाहिगुरु जिद्दी बनो खालसा सो जो चढ़े तरंग खालसा सोए जो करे नित जंग जिद्दी बनो अमृत वेले उठना ही उठना है आलस नाल मैं लड़ना है मैं बाणी दा इना नेम करना ही करना है जिद्दी बन जो चंगे कम्मां नूं करन दी जिद करो कहदे वाहिगुरु ते जिद किसे दूजे नाल नहीं अपने नाल अपने कम नूं लैके जिद्दी बनो जे जिंदगी दे विच तरक्की चाहुंदे हो अगली गल हमेशा सब दा सत्कार करना अते कोशिश करो हर इंसान तो कुछ ना कुछ सीखण दी फिर मैं गल दोहरा दिया हरेक दा सत्कार करो ते कोशिश करो हरेक बंदे दे कोलों कुछ ना कुछ सीखण दी क्योंकि हरेक दे अंदर कोई ना कोई खास गुण जरूर मौजूद हुंदा है कहदे वाहिगुरु धन गुरु रामदास जी धन गुरु रामदास जी हरेक बंदे दे अंदर कोई ना कोई खास गुण जरूर मौजूद हुंदा है एक ते सब दा सत्कार करो जी अगे वधना है
ते दूजा जेड़ा भी मिले उदे कोलों कुछ ना कुछ जरूर सीखो। कहते वाहिगुरु। ते अगली गल भी ना तुहानू अगे वधण दे विच बड़ी हैल्प करेगी। अपने वड्डियां दीयां गल्लां हमेशा ध्यान नाल सुनो, जिहड़े तुहाडे तों गुणां च वड्डे ने। अपने वड्डियां दीयां गल्लां हमेशा ध्यान नाल सुनो, क्योंकि गलत होण दा अनुभव उहनां दे कोल तुहाडे कोल तुहाडे नालों ज्यादा है। अपने वड्डियां दीयां गल्लां ध्यान नाल सुनो, क्योंकि उहनां दे कोल गलत होण दा अनुभव तुहाडे तों ज्यादा है। तुसीं कहोगे की कहता, क्योंकि उन्हां दा ए एक्सपीरियंस है कि जिंदगी विच चलदियां चलदियां इत्थे आ टोया आउणा है। कई बार वो डिगे भी होणगे, इत्थे आ जिंदगी दे मोड़ दे उत्ते इहो जी सिचुएशन बन सकदी है। उन्हां ने अपने शरीर दे उत्ते चीजां हंडाईयां ने, इस करके उन्हां दीयां ध्यान दे नाल गल्लां सुनो, तां जो तुसी जो उन्हां ने गलती दोहराई जिहड़े टोए दे विच ओ डिगे ने, तुसी उस टोए विच डिगण तों बच जाओ। कहदे वाहिगुरु। अपने वड्डियां दीयां गल्लां हमेशा ध्यान नाल सुनना, क्योंकि गलत होण दा अनुभव उन्हां दे कोल तुहाडे तों ज्यादा है। कहदे वाहिगुरु। हुण अगली गल, चंगे लोकां दे नाल हमेशा चंगे रहो। चंगे लोकां दे नाल हमेशा चंगे रहो, पर बुरे लोकां दे नाल बुरे नहीं रहना। चंगे लोकां दे नाल हमेशा चंगे रहो, पर बुरे लोकां दे नाल बुरे नहीं रहना, क्योंकि पानी दे नाल खून साफ हुंदा है, खून दे नाल कदी खून साफ नहीं हुंदा। कह दो वाहिगुरु। समझ रहे हो ना, जिहड़े चंगे ने उहनां दे नाल चंगा विहार करो, उहनां दे नाल चंगे बन के रहो, पर जिहड़े बुरे ने उहनां दे नाल बुरे बन के नहीं रहना, क्योंकि पानी दे नाल खून साफ हो सकदा है, खून दे नाल खून साफ नहीं हुंदा। फरीदा बुरे दा भला कर, इत्थे आ गुण अपनाउणा है। फरीदा बुरे दा भला कर, गुस्सा मन ना हंडाए, देही रोग ना लगई पल्ले, सब किछ पाए। कहदे वाहिगुरु। बुरे दे नाल बुरा विहार ना कर, ओदा भी भला। नानक नाम चढ़दी कला तेरे भाणे सरबत दा भला। ते अगली गल प्यारे, ओ ईमानदार लोकां दे कई वारी सुपने भावें पूरे ना होण, जिहड़े बंदे ईमानदार ने ना, हो सकदा उहनां दे कई वारी सुपने पूरे ना होण, पर प्यारिओ उहनां नूं नींद हमेशा पूरी आउंदी है। कहदे वाहिगुरु। उहनां दी नींद पूरी हुंदी है, नींद हमेशा उहनां नूं सकून दी आएगी, जिहड़े ईमानदार ने। ਤੇ ਜਿਹੜੇ ਬੇਈਮਾਨ ਨੇ ਨਾ ਪਿਆਰਿਓ, ਉੱਤੇ ਰਾਤਾਂ ਦੀ ਨੀਂਦ ਉਹਨਾਂ ਦੀ ਹਰਾਮ ਹੋਈ ਹੁੰਦੀ ਹੈ। ਕਈ ਵਾਰੀ ਨੀਂਦ ਦੇ ਵਿੱਚ ਹੀ ਡਰ ਡਰ ਕੇ ਉੱਠ ਜਾਂਦੇ ਨੇ, ਕਿਤੇ ਕੁਝ ਹੋ ਤੇ ਨਹੀਂ ਗਿਆ। ਕਹਿੰਦੇ ਵਾਹਿਗੁਰੂ। ਗੋਲੀਆਂ ਖਾਣੀਆਂ ਪੈਂਦੀਆਂ, ਕਿੰਨੀਆਂ ਕਿੰਨੀਆਂ ਦਵਾਈਆਂ ਲੈਣੀਆਂ ਪੈਂਦੀਆਂ ਟੈਨਸ਼ਨਾਂ ਦੀਆਂ। ਇਮਾਨਦਾਰ ਜਿਹੜਾ ਬੰਦਾ ਹੈ ਨਾ, ਉਹਦੇ ਭਾਵੇਂ ਕਈ ਸੁਪਨੇ ਪੂਰੇ ਨਾ ਹੋਣ, ਪਰ ਉਹਦੀ ਨੀਂਦ ਜ਼ਰੂਰ ਪੂਰੀ ਹੁੰਦੀ ਹੈ। ਸਕੂਨ ਦੇ ਨਾਲ ਸੁਣਦਾ ਹੈ, ਟੈਨਸ਼ਨ ਫਰੀ ਰਹਿੰਦਾ ਹੈ। ਇਹ ਮੈਂ ਛੋਟੀਆਂ ਛੋਟੀਆਂ ਗੱਲਾਂ, ਆਮ ਜੋ ਦੁਨਿਆਵੀ ਗੱਲਾਂ ਜੋ ਨਿੱਤਾ ਪ੍ਰਤੀ ਸਾਡੇ ਨਾਲ, ਸਾਡੇ ਸਾਹਮਣੇ, ਸਾਡੇ ਨਾਲ, ਸਾਡੇ ਘਰਾਂ ਦੇ ਵਿੱਚ ਵਾਪਰਦੀਆਂ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਅਤੇ ਕਰਨ ਦਾ ਇਹ ਗੱਲਾਂ ਸ਼ੇਅਰ ਮਤਲਬ ਇੱਕੋ ਹੀ ਹੈ, ਆਪ ਸਵਰੋ, ਫਿਰ ਪਰਿਵਾਰ ਸਵਾਰੋ, ਫਿਰ ਸਮਾਜ ਆਪੇ ਹੀ ਸਵਰ ਜਾਏਗਾ। ਕਹਿੰਦੇ ਵਾਹਿਗੁਰੂ। ਅਤੇ ਅੱਜ ਪਿਆਰਿਓ ਆਪਾਂ
अपनी विचार नूं अग्गे तोरदे हुए जपजी साहिब जी दी 18वीं पौड़ी उहदे उत्ते गुरु जी दी कृपा दे नाल थोड़ा जिहा समां लाउणा है साहिब लवावे। उस तों पहले उस पौड़ी दा पाठ आपां रल मिल के कर लईए। चौंकड़े मार लो, भावना बनाओ, असी गुरु ग्रंथ साहिब जी दी गोद दे विच ही बैठे हाँ, संगत विच ही बैठे हाँ। ते सारी संगत पहले आओ, जपजी साहिब जी दी 18वीं पौड़ी दा पाठ करिए। असंख मूरख अंध कोर, असंख चोर हराम खोर, असंख अमर कर जाहे जोर, असंख गल वड हत्या कमाए, असंख पापी पाप कर जाहे, असंख कुड़ियार कुड़े फिराए, असंख मलेश मल भख खाए, असंख निंदक सिर करे भार, नानक नीच कहे विचार, वारिया न जावा एक जो तुद भावे साई भली कार, तू सदा सलामत निरंकार। ये 18वीं पौड़ी दे उत्ते अज थोड़ी जी आपां विचार करनी सतगुरु ग्राउन लैंड सेवा। आओ उस तों पहला पिता गुरु अर्जन देव जी दा उच्चारण कीता होया शब्द जो कि गुरु ग्रंथ साहिब जी दे 1322 अंग दे उत्ते दर्ज है। 1322 अंग दे उत्ते मेरे लालन की शोभा साध नव तन मन रंगी शोभा। आओ पहले इस शब्द का गायन अपन सारे रल मिल के करिए जी। रंगी
soba
ਬਲਹਾਰ ਬਾਬਾ ਦੀਪ ਸਿੰਘ ਜੀ ਕਹੋ ਸੰਗੀ
प्यारेओ जिन्नी संगत जिथे जिथे बह के प्यार दे नाल सरवण कर रहे हो जी, एक बारी करो आपो अपनी रसना नु पवित्र, सारे उच्चारण करो सतनाम श्री वाहे। अगर अजे भी कोई रह गया बचन मनो, एक बारी सारी संगत फिर आखो वाहेगुरु। अज दी पौड़ी दी प्रारंभता दे विच, क्योंकि ये चार पौड़ियां ने जिदे विच पिता गुरु नानक जी ने कादर दी कुदरत दे विच जेड़े जेड़े अकाल पुरख ने वाहिगुरु जी ने रंग भरे ने, उन्हां रंगां दा जिक्र करन दा यतन कीता है। एक बारी बोलो वाहिगुरु। धन गुरु रामदास जी, धन गुरु रामदास, धन धन बाबा दीप सिंह, फिर आखो धन धन बाबा दीप सिंह। ते अज शुरुआत विच सह पता की कहिंदे, इस पौड़ी दी शुरुआत विच कहिंदे तेरी कुदरत दे विच असंख ही एहो जे ने जिन्हां नूं कहा जांदा मूरख। इहनूं जिहड़ा जरा संधि छेद करके पढ़ो, मूह रख, जेड़े हर गल दे विच अपना मूह ही अगे रखते ने बोलन लगे हैं। कहते वाहिगुरु, कोई दिमाग की वरतों नहीं करते, केवल अपने मूह नूं अगे रखे हुंदा है, दिमाग नहीं विचार कीते बिना ही बोलते ने। बोलते वाहिगुरु, फिर गज के बोलो धन गुरु रामदास जी, धन गुरु रामदास जी। खाण वेले भी केवल मुंह अगे रखे हुंदा, जो आया खाई गए खाई गए, बस सोचना नहीं ये खाण तो बाद मैनू हो सकता ये प्रॉब्लम हो जाए। हर वेले जेड़े अपना मुंह अगे रखते ने उन्हां नूं कहिंदे ने मूरख। कहदे वाहिगुरु, ते महाराज कहिंदे इहो जे असंख ही ने तेरी कुदरत दे विच जिहड़े मूरख ने, विचार कीते बिना बोलदे ने, विचार कीते बिना खांदे ने, सोच समझण तों बिना ही चलदे ने। कहदे वाहिगुरु, धन गुरु रामदास जी, धन गुरु रामदास जी। ते इहो जे अनेकां ही ने असंखां ही ने जिन्हां ने अपने जीवन दे विच ज्ञान दी रोशनी प्राप्त नहीं कीती, ते उन्हां दे अंदर घुप हनेरा है, असंख मूरख अंध घोर। हुण तुसी स्याणे हो, हनेरे नाल प्यार किन्नू है? उल्लू नूं, चमगादड़ उड़दे ने राती हनेरे विच, उन्हां दा रोशनी नाल कोई तलक है ही नहीं। महाराज कहिंदे इहो जे असंखां ने जिहड़े मूरख ने, ते नाल प्यारेओ उन्हां दे अंदर ज्ञान दी रोशनी ना होण दे करके, नाम ना होण दे करके, बाणी दा पहरा ना होण करके, अंदर मन दे उन्हां दे अज्ञानता दा घुप हनेरा छाया होया। कहदे वाहिगुरु, संपत दौल झोल संग झूलत, सुनियो ध्यान नाल, संपत दौल झोल संग झूलत माया मगन भरमत घुगना। घुगना कहिंदे ने उल्लू नूं। कहदे वाहिगुरु, कहिंदे जिवें उल्लू दा रोशनी दे नाल कोई संबंध नहीं, इसे तरह जेड़े माया दे पंगूड़े विच हर वेले झूलदे ने, खुलारे लैंदे ने, माया दे मोह विच फसे होए ने, उन्हां दा भी प्यारेओ नाम दे नाल ज्ञान दे नाल कोई संबंध हुंदा ही नहीं, अज्ञानता दे खनेरे विच हर वेले फसे रहिंदे ने। कहदे वाहिगुरु, जिवें छाननी है ना, छाननी, छाननी दे विच तुसी चाह के भी कहो पानी टिक जावे, कदी नहीं टिक पाएगा, वग जाएगा, सारा निकल जाएगा। जिवें छाननी दे विच पानी नहीं टिक सकदा, तुसी कहो पिंजरे दे विच मैं हवा नूं कैद कर लां, पिंजरे दे विच हवा टिकदी नहीं जी। कहदे वाहिगुरु, जिवें प्यारेओ छाननी दे विच पानी नहीं टिक सकदा, हवा नूं पिंजरे दे विच कोई कैद नहीं कर सकदा,
ਇਸੇ ਤਰ੍ਹਾਂ ਮੂਰਖਾਂ ਦੇ ਅੰਦਰ ਵੀ ਕੋਈ ਵਿਚਾਰ ਨਹੀਂ ਟਿਕ ਸਕਦੀ, ਕੋਈ ਗਿਆਨ ਨਹੀਂ ਟਿਕ ਸਕਦਾ, ਉਹ ਹਮੇਸ਼ਾ ਅਗਿਆਨਤਾ ਦੇ ਹਨੇਰੇ ਵਿੱਚ ਹੀ ਫਿਰਦੇ ਨੇ। ਤੇ ਗੁਰੂ ਨਾਨਕ ਕਹਿੰਦੇ ਇਹੋ ਜਿਹੇ ਇੱਕ ਨੇ ਅਸੰਖ ਮੂਰਖ ਅੰਧ ਘੋਰ, ਅੱਗੇ ਕਹਿੰਦੇ ਅਸੰਖ ਚੋਰ ਹਰਾਮ ਖੋਰ। ਕਹਿੰਦੇ ਵਾਹਿਗੁਰੂ, ਹਰਾਮ ਖੋਰ ਕਹਿੰਦੇ ਨੇ ਜਿਹੜੇ ਬਗਾਨਾ ਹੱਕ ਖਾਂਦੇ ਨੇ, ਉਹਨਾਂ ਨੂੰ ਕਹਿੰਦੇ ਅਸੰਖਾਂ ਹੀ ਨੇ ਜਿਹੜੇ ਚੋਰੀਆਂ ਕਰਦੇ ਨੇ। ਹਾਂਜੀ, ਪਰਾਇਆ ਹੱਕ ਖਾਂਦੇ ਨੇ ਅਸੰਖ ਨੇ, ਅਸੰਖ ਚੋਰੀਆਂ ਕਰਨ ਵਾਲੇ ਜਿਨ੍ਹਾਂ ਨੂੰ ਪਰਾਇਆ ਧਨ ਪ੍ਰਭਾਵਿਤ ਕਰ ਦਿੰਦਾ ਹੈ। ਤੇ ਸੱਚੀ ਗੱਲ ਏ, ਜਿਨ੍ਹਾਂ ਨੂੰ ਪਰਾਇਆ ਧਨ ਪਰਾਇਆ ਤਨ ਇਹ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ ਨਾ, ਅੱਜ ਨਹੀਂ ਤੇ ਕੱਲ ਉਹਨਾਂ ਦਾ ਇਮਾਨ ਡੋਲ ਹੀ ਜਾਏਗਾ। ਕਹਿੰਦੇ ਵਾਹਿਗੁਰੂ, ਜੇ ਪਰਾਏ ਧਨ ਦੇ ਵੱਲ ਧਿਆਨ ਉਹਨਾਂ ਦਾ ਚਲਿਆ ਗਿਆ, ਪਰਾਏ ਧਨ ਨੇ ਉਹਨਾਂ ਨੂੰ ਪ੍ਰਭਾਵਿਤ ਕਰ ਦਿੱਤਾ, ਅੱਜ ਨਹੀਂ ਤੇ ਕੱਲ ਉਹਨਾਂ ਦਾ ਇਮਾਨ ਡੋਲੇਗਾ, ਚੋਰੀ ਵੱਲ ਚੱਲਣਗੇ ਕੀ ਚੱਲਣਗੇ। ਤੇ ਪਰਾਇਆ ਤਨ ਜੇ ਉਹਨਾਂ ਨੂੰ ਪ੍ਰਭਾਵਿਤ ਕਰੇਗਾ, ਅੱਜ ਨਹੀਂ ਤੇ ਕੱਲ ਉਹਨਾਂ ਦਾ ਇਮਾਨ ਡੋਲੇਗਾ ਹੀ ਡੋਲੇਗਾ, ਮਾੜੇ ਪਾਸੇ ਉਹ ਕਦਮ ਵਧਾਉਣਗੇ ਹੀ ਵਧਾਉਣਗੇ। ਕਹਿੰਦੇ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ। ਮਹਾਰਾਜ ਕਹਿੰਦੇ ਇਹੋ ਜੇ ਅਸੰਖ ਨੇ, ਅਸੰਖ ਚੋਰ ਹਰਾਮ ਖੋਰ, ਜਿਹੜੇ ਧਨ ਦੇ ਰੂਪ ਦੇ ਜ਼ਮੀਨਾਂ ਦੇ ਜੀ ਚੋਰ ਨੇ, ਚੋਰ ਇਹੋ ਜਿਹੇ ਅਸੰਖ ਨੇ, ਅਸੰਖੀ ਮੂਰਖ ਨੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅੱਗੇ ਸਾਹਿਬ ਕਹਿੰਦੇ ਅਸੰਖ ਅਮਰ ਕਰ ਜਾਹੇ ਜੋਰ, ਅਸੰਖਾਂ ਹੀ ਐਸੇ ਨੇ, ਬੇਸ਼ੁਮਾਰ ਹੀ ਐਸੇ ਨੇ ਜਿਹੜੇ ਆਪਣੇ ਜ਼ੋਰ ਦੇ ਨਾਲ ਦੂਜਿਆਂ ਦੇ ਉੱਤੇ ਹੁਕਮ ਚਲਾਉਂਦੇ ਨੇ, ਦੂਜਿਆਂ ਦੇ ਉੱਤੇ ਵਧੀਕੀਆਂ ਕਰਦੇ ਨੇ। ਕਿਉਂਕਿ ਇਹ ਵੀ ਇਨਸਾਨ ਦੀ ਕਹਿ ਲਓ ਭੁੱਖੇ, ਜਿੱਥੇ ਬਾਕੀ ਭੁੱਖਾਂ ਨੇ ਨਾ ਮੈਨੂੰ ਆਹ ਵੀ ਮਿਲਣਾ ਚਾਹੀਦਾ, ਉਹ ਵੀ ਮਿਲਣਾ ਚਾਹੀਦਾ, ਇਹ ਵੀ ਇਨਸਾਨ ਦੀ ਭੁੱਖ ਦੇ ਵਿੱਚ ਹੀ ਸ਼ਾਮਲ ਹੈ ਕਿ ਮੇਰਾ ਹੁਕਮ ਸਾਰੇ ਪਾਸੇ ਚੱਲਣਾ ਚਾਹੀਦਾ। ਕਹਿੰਦੇ ਵਾਹਿਗੁਰੂ, ਹਰ ਕੋਈ ਚਾਹੁੰਦਾ ਮੇਰਾ ਹੁਕਮ ਚੱਲੇ, ਸੰਸਾਰ ਵਿੱਚ ਮੇਰਾ ਹੁਕਮ ਚੱਲੇ। ਚਲੋ ਜੇ ਸੰਸਾਰ ਨਹੀਂ ਮੰਨਦਾ, ਮੇਰਾ ਮਹੱਲਾ ਮੰਨੇ, ਮਹੱਲਾ ਨਾ ਮੰਨੇ, ਮੇਰਾ ਘਰ, ਮੇਰਾ ਘਰ ਵਾਲੇ ਮੇਰਾ ਹੁਕਮ ਮੰਨਣ, ਘਰ ਦੇ ਸਾਰੇ ਜੀ ਨਹੀਂ ਮੰਨਦੇ, ਮੇਰਾ ਪਤੀ ਮੇਰੀ ਪਤਨੀ ਮੇਰਾ ਹੁਕਮ ਮੰਨੇ। ਕਹਿੰਦੇ ਵਾਹਿਗੁਰੂ, ਮੇਰੇ ਬੱਚੇ ਮੇਰਾ ਹੁਕਮ ਮੰਨਣ, ਤੇ ਜੇ ਉਹ ਵੀ ਕੋਈ ਨਾ ਮੰਨੇ ਤੇ ਫਿਰ ਕਈ ਵਾਰੀ ਹੁਕਮ ਇਹੋ ਜਿਹੇ ਬੰਦਿਆਂ ਦੇ ਉੱਤੇ ਆ ਕੇ ਅਜਮਾਉਂਦਾ ਹੈ ਜਿਹੜੇ ਉਹਦਾ ਵਿਰੋਧ ਕਰ ਹੀ ਨਹੀਂ ਸਕਦੇ, ਜਿਹੜੇ ਪਹਿਲੇ ਦੱਬੇ ਹੋਏ ਨੇ, ਉਹਨਾਂ ਦੇ ਨਾਲ ਵਧੀਕੀਆਂ ਕਰੇਗਾ। ਕਹਿੰਦੇ ਵਾਹਿਗੁਰੂ, ਕਈ ਵਾਰੀ ਤੁਸੀਂ ਨੋਟ ਕੀਤਾ ਕਿ ਨਹੀਂ, ਇਹ ਸੱਚਾਈ ਹੈ, ਘਰ ਵਾਲੇ ਜਿਨ੍ਹਾਂ ਦੀਆਂ ਗੱਲਾਂ ਨਹੀਂ ਨਾ ਸੁਣਦੇ ਉਹ ਕਈ ਵਾਰੀ ਆਪਣਾ ਜ਼ੋਰ ਗੁਰਦੁਆਰਿਆਂ ਦੇ ਗ੍ਰੰਥੀਆਂ ਦੇ ਉੱਤੇ ਕੱਢ ਦਿੰਦੇ ਨੇ, ਕੀਰਤਨੀਆਂ ਨਾਲ ਬਹਿਸਾਂ ਕਰਨ ਲੱਗ ਪੈਣਗੇ, ਏਦਾਂ ਨਹੀਂ, ਆਹ ਨਹੀਂ, ਆਹ ਨਹੀਂ, ਆਹ ਨਹੀਂ, ਏਦਾਂ ਨਹੀਂ, ਇਹ ਹੋਣਾ ਚਾਹੀਦਾ, ਆਪਣਾ ਜ਼ੋਰ ਵਿਖਾਉਂਦੇ ਨੇ। ਹਰ ਬੰਦਾ ਚਾਹੁੰਦਾ ਹੈ ਕਿ ਮੇਰਾ ਹੁਕਮ ਚੱਲੇ, ਮੇਰਾ ਹੁਕਮ ਸਾਰੇ ਮੰਨਣ। ਤੇ ਪਿਆਰਿਓ, ਮਹਾਰਾਜ ਕਹਿੰਦੇ ਇਹੋ ਜਿਹੇ ਅਸੰਖਾਂ ਹੀ ਨੇ ਜਿਹੜੇ ਆਪਣੇ ਜ਼ੋਰ ਦੇ ਨਾਲ ਦੂਜਿਆਂ ਦੇ ਉੱਤੇ ਹੁਕਮ ਚਲਾਉਂਦੇ ਨੇ ਤੇ ਵਧੀਕੀਆਂ ਕਰਦੇ ਨੇ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਔਰੰਗਜ਼ੇਬ ਜ਼ਬਰਦਸਤੀ ਹੁਕਮ ਕਰ ਰਿਹਾ ਸੀ ਨਾ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦਾ, ਜ਼ਬਰਦਸਤੀ, ਸਵਾ ਮਨ ਜਨੇਊ ਰੋਜ਼ ਦਾ ਉਤਾਰਦਾ ਸੀ, ਇਹਨਾਂ ਹਿੰਦੂ ਵੀਰਾਂ ਦੇ ਉੱਤੇ ਜ਼ੁਲਮ ਕਰਦਾ ਸੀ, ਇਹਨਾਂ ਉਹਨਾਂ ਨੂੰ ਮਾਰਦਾ ਸੀ। ਪਿਆਰਿਓ, ਜ਼ਬਰਦਸਤੀ ਜਿਹੜਾ ਹੁਕਮ ਚਲਾ ਰਿਹਾ ਅੱਜ ਦੀ ਤਰੀਕ ਦੇ ਵਿੱਚ ਉਹਦਾ ਰਿਹਾ ਹੀ ਕੱਖ ਨਹੀਂ। ਕਹਿੰਦੇ ਵਾਹਿਗੁਰੂ, ਮੈਂ ਇੱਕ ਦਿਨ ਗਿਆਨੀ ਸੰਤ ਸਿੰਘ ਮਸਕੀਨ ਉਹਨਾਂ ਦੀ ਟੇਪ ਸੁਣ ਰਿਹਾ ਸਾਂ,
ਕਹਿੰਦੇ ਅਸੀਂ ਨੌਲੇਜ ਵਾਸਤੇ ਨਾ ਔਰੰਗਜ਼ੇਬ ਦੀ ਕਬਰ ਵੇਖਣ ਵਾਸਤੇ ਗਏ ਤੇ ਕਹਿੰਦੇ ਜਦੋਂ ਗਏ ਪਾਟੀ ਦੀ ਚੱਦਰ ਉਹਦੀ ਕਬਰ ਦੇ ਉੱਤੇ ਪਈ ਕਹਿੰਦੇ ਅਸੀਂ ਸਾਰਾ ਉੱਥੋਂ ਦਾ ਮਾਹੌਲ ਵੇਖਿਆ ਤੇ ਜਦੋਂ ਤੁਰਨ ਲੱਗੇ ਨਾ ਇੱਕ ਮਜੌਰ ਆ ਗਿਆ ਸਾਡੇ ਕੋਲ ਤੇ ਸਾਡਾ ਕੁਰਤਾ ਫੜ ਲਿਆ ਤੇ ਕੁਰਤਾ ਫੜ ਕੇ ਕਹਿੰਦਾ ਜੀ ਸਾਨੂੰ ਕੁਝ ਦਿਓ ਮਾਇਆ ਦਿਓ ਤੇ ਕਹਿੰਦੇ ਮੈਂ ਪੁੱਛਿਆ ਬਈ ਤੂੰ ਮਾਇਆ ਕੀ ਕਰਨੀ ਕਹਿੰਦੇ ਮੈਨੂੰ ਮਾਇਆ ਦਿਓ ਇਸ ਮਾਇਆ ਦੇ ਨਾਲ ਮੈਂ ਤੇਲ ਲਿਆਵਾਂਗਾ ਤੇ ਔਰੰਗਜ਼ੇਬ ਦੀ ਕਬਰ ਦੇ ਉੱਤੇ ਦੀਵਾ ਬਾਲਣਾ ਹੈ ਹੁਣ ਗੱਲ ਸੁਣਨ ਵਾਲੀ ਜੇ ਤੇ ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਮੈਂ ਉਸ ਵੇਲੇ ਆਪਣੇ ਮਨ ਦੇ ਵਿੱਚ ਸੋਚਣ ਲੱਗ ਪਿਆ ਕਿ ਵੇਖੋ ਇੱਕ ਉਹ ਇਨਸਾਨ ਹੈ ਜਿਹਨੇ ਆਪਣਾ ਹੁਕਮ ਜ਼ਬਰਦਸਤੀ ਮਨਾਉਣਾ ਚਾਹਿਆ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਚਾਹਿਆ ਬਣਾਇਆ ਵੀ ਕਈਆਂ ਨੂੰ ਕਹਿੰਦੇ ਅੱਜ ਉਹਦਾ ਕੀ ਹਾਲ ਏ ਉਹਦੀ ਕਬਰ ਦੇ ਉੱਤੇ ਦੀਵਾ ਬਾਲਣ ਲਈ ਵੀ ਕੋਈ ਤਿਆਰ ਨਹੀਂ ਉਹਦੀ ਕਬਰ ਦੇ ਉੱਤੇ ਦੀਵਾ ਬਾਲਣ ਲਈ ਵੀ ਕੋਈ ਪੈਸੇ ਮੰਗ ਰਿਹਾ ਤੇ ਕਹਿੰਦੇ ਦੂਜੇ ਪਾਸੇ ਮੈਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਸੁਰਤੀ ਵਿੱਚ ਹੋਣ ਲੱਗ ਪਏ ਕਿ ਵਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿੰਨੇ ਜ਼ੁਲਮ ਕੀਤਾ ਉਹਦੀ ਕਬਰ ਦੇ ਉੱਤੇ ਦੀਵਾ ਬਾਲਣ ਜੋਗੇ ਕਿਸੇ ਕੋਲ ਪੈਸੇ ਨਹੀਂ ਕੋਈ ਦੀਵਾ ਨਹੀਂ ਬਾਲ ਰਿਹਾ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੁਹਾਡਾ ਸੀਸ ਜਿਹਦੇ ਹੁਕਮ ਦੇ ਨਾਲ ਚਾਂਦਨੀ ਚੌਂਕ ਦੇ ਵਿੱਚ ਧੜ ਤੋਂ ਜੁਦਾ ਹੋਇਆ ਜ਼ੁਲਮ ਤੁਹਾਡੇ ਉੱਤੇ ਕੀਤਾ ਗਿਆ ਜਿੰਨੇ ਜ਼ੁਲਮ ਕੀਤਾ ਉਹਦੀ ਕਬਰ ਦੇ ਉੱਤੇ ਦੀਵਾ ਬਾਲਣ ਵਾਲਾ ਕੋਈ ਨਹੀਂ ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਅੱਜ ਤੁਹਾਡੇ ਅਸਥਾਨ ਦੇ ਉੱਤੇ ਲੋਕ ਮਾਇਆ ਚੜਾਉਣ ਦੇ ਲਈ ਪਦਾਰਥ ਚੜਾਉਣ ਦੇ ਲਈ ਲਾਈਨਾਂ ਬਣਾ ਕੇ ਖਲੋਤੇ ਹੁੰਦੇ ਨੇ ਬੋਲੇ ਸੋ ਨਿਹਾਲ ਉੱਥੇ ਮਾਇਆ ਚੜਾਉਂਦੇ ਨੇ ਰੁਮਾਲੇ ਸਾਹਿਬ ਚੜਾਉਂਦੇ ਨੇ ਆਪਣੀਆਂ ਹਾਜ਼ਰੀਆਂ ਲਵਾਉਣ ਲਈ ਤਰਸ ਰਹੇ ਨੇ ਕੱਲੀ ਇਹ ਵੀ ਗੱਲ ਨਹੀਂ ਪਿਆਰਿਓ ਜਿੰਨੇ ਜ਼ੁਲਮ ਕੀਤਾ ਉਹਦੀ ਕਬਰ ਦੇ ਉੱਤੇ ਦੀਵਾ ਬਾਲਣ ਵਾਲਾ ਕੋਈ ਨਹੀਂ ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਦੇ ਉੱਤੇ ਤੇ ਮਾਇਆ ਦਾਸੀ ਬਣ ਕੇ ਝੁਕਦੀ ਹੀ ਝੁਕਦੀ ਏ ਪਰ ਪਿਆਰਿਓ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਵਿੱਚ ਏਡੀ ਪਾਵਰ ਏ ਉਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਵੀ ਪਿਆਰ ਨਾਲ ਜਪਣ ਲੱਗ ਪੈਂਦਾ ਨਾ ਉਹਦੇ ਘਰ ਵੀ ਧੱਕੇ ਦੇ ਨਾਲ 9 ਨਿਧੀਆਂ ਤੇ 18 ਸਿੱਧੀਆਂ ਦਾ ਨਿਵਾਸ ਹੋ ਜਾਂਦਾ ਹੈ ਤੇਗ ਬਹਾਦਰ ਸਿਮਰਿਆ ਘਰ 9 ਨਿਧ ਆਵੇ ਧਾਏ ਧੱਕੇ ਦੇ ਨਾਲ ਸਭ ਥਾਈ ਹੋਏ ਸਹਾਰੇ ਤੇ ਇਹਦਾ ਏਦਾਂ ਵੀ ਮਹਾਂਪੁਰਖ ਅਰਥ ਕਰਦੇ ਸੀ ਕਹਿੰਦੇ 9 ਨਿਧ ਅੰਮ੍ਰਿਤ ਪ੍ਰਭ ਕਾ ਨਾਮ ਕਹਿੰਦੇ ਧੱਕੇ ਦੇ ਨਾਲ ਨਾਮ ਵੀ ਤੇਰੇ ਅੰਦਰ ਵਸਣਾ ਸ਼ੁਰੂ ਹੋ ਜਾਏਗਾ ਜੇ ਤੂੰ ਪਿਆਰ ਨਾਲ ਕਵੇਂਗਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਰੇ ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਫਿਰ ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਇਹ ਜਿੰਨੀ ਸੰਗਤ ਜਿੱਥੇ ਵੀ ਸੁਣ ਰਹੀ ਹੈ ਨਾ ਇਹ ਮੇਰੀ ਬੇਨਤੀ ਜੇ ਬੇਨਤੀ ਕਈ ਲੋਕ ਆਪਣਾ ਹੁਕਮ ਜ਼ਬਰਦਸਤੀ ਮਨਾਉਂਦੇ ਨੇ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਇਹੋ ਜਿਹੇ ਅਸੰਖ ਨੇ ਅਸੰਖ ਅਮਰ ਕਰ ਜਾਹੇ ਜੋਰ ਜ਼ਬਰਦਸਤੀ ਵਧੀਕੀਆਂ ਕਰਦੇ ਨੇ ਜ਼ਬਰਦਸਤੀ ਆਪਣਾ ਹੁਕਮ ਮਨਵਾਉਂਦੇ ਨੇ ਕਹਿੰਦੇ ਵਾਹਿਗੁਰੂ ਅੱਗੇ ਸਾਹਿਬ ਕਹਿੰਦੇ ਅਸੰਖ ਗੱਲ ਵੱਢ ਹੱਤਿਆ ਕਮਾਹੇ ਕਹਿੰਦੇ ਅਸੰਖੀ ਨੇ ਜਿਹੜੇ ਜੀਵਾਂ ਦਾ ਗੱਲ ਵੱਢ ਕੇ ਹੱਤਿਆ ਕਮਾਉਂਦੇ ਨੇ ਤੇ ਇੱਕ ਰੰਚਕ ਮਾਤਰ ਵੀ ਉਹਨਾਂ ਦੇ ਅੰਦਰ ਪਿਆਰਿਓ ਦਰਦ ਨਹੀਂ ਹੁੰਦਾ ਜੀਵ ਨੂੰ ਮਾਰਨ ਲੱਗਿਆ ਜੀਵ ਦੀ ਹੱਤਿਆ ਕਰਨ ਲੱਗਿਆ ਰੰਚਕ ਮਾਤਰ ਵੀ ਤੇ ਇਹ ਗੱਲ ਨੂੰ ਜੇ ਇੱਦਾਂ ਵੀ ਲੈ ਲਓ ਕਈ ਇਹੋ ਜਿਹੇ ਨੇ ਅਸੰਖੀ ਅਨੰਤੀ ਜਿਨ੍ਹਾਂ ਦੀ ਗਿਣਤੀ ਕੋਈ ਨਹੀਂ ਉਹਦੀ ਕੁਦਰਤ ਦੇ ਰੰਗ ਨੇ ਸਾਰੇ ਕਹਿੰਦੇ ਅਸੰਖ ਹੀ ਇਹੋ ਜਿਹੇ ਨੇ ਜਿਹੜੇ ਦੂਜਿਆਂ ਦਾ ਹੱਕ ਮਾਰਦੇ ਨੇ ਇੱਦਾਂ ਵੀ ਗਲਾ ਵੱਢਦੇ ਨੇ ਪਰਾਇਆ ਧਨ ਖਾਂਦੇ ਨੇ ਇੱਦਾਂ ਵੀ ਗਲਾ ਵੱਢਦੇ ਨੇ ਕਹਿੰਦੇ ਵਾਹਿਗੁਰੂ ਉੱਤੋਂ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ ਪਰ ਪਿਆਰਿਓ ਇਹੋ ਜਿਹਾ ਬੰਦੇ ਨੂੰ ਲੁੱਟਣਗੇ ਦੁਬਾਰਾ ਉਹ ਖਲੋਣ ਜੋਗਾ ਨਹੀਂ ਰਹਿੰਦਾ
ਇਹੋ ਜਿਹੇ ਅਸੰਖ ਨੇ। ਕੱਲਾ ਕਸਾਈਆਂ ਦਾ ਕੰਮ ਨਹੀਂ ਗਲਾ ਵੱਢਣਾ, ਇਹੋ ਜਿਹੇ ਅਸੰਖ ਤੁਹਾਨੂੰ ਮਿਲ ਜਾਣਗੇ, ਤੁਹਾਡੇ ਇਰਦ ਗਿਰਦ ਹੀ ਤੁਹਾਨੂੰ ਨਜ਼ਰ ਆ ਜਾਣਗੇ, ਗੱਲਾਂ ਗੱਲਾਂ ਦੇ ਵਿੱਚ ਹੀ ਤੁਹਾਡਾ ਸਭ ਕੁਝ ਲੈ ਜਾਣਗੇ। ਕਹਿ ਦਿਓ ਵਾਹਿਗੁਰੂ। ਅਸੰਖ ਗੱਲ ਵੱਢ ਹੱਤਿਆ ਕਮਾਏ, ਅੱਗੇ ਕਹਿੰਦੇ ਅਸੰਖ ਪਾਪੇ ਪਾਪ ਕਰ ਜਾਏ। ਪਾਪ ਕੀ ਹੈ? ਜਿਸ ਬੋਲ ਤੋਂ, ਜਿਸ ਕਰਮ ਤੋਂ ਹੈਂਜੀ ਦੂਜੇ ਨੂੰ ਦੁੱਖ ਪਹੁੰਚੇ, ਦੂਜੇ ਨੂੰ ਤਕਲੀਫ ਪਹੁੰਚੇ, ਉਹ ਪਾਪ ਹੈ। ਪਾਪ ਤੇ ਮਹਾਰਾਜ ਕਹਿੰਦੇ ਇਹੋ ਜਿਹੇ ਅਸੰਖਾਂ ਨੇ ਜਿਹੜੇ ਪਾਪੀ ਨੇ, ਪਾਪ ਕਰਦੇ ਨੇ ਤੇ ਪਾਪ ਕਰਦਿਆਂ ਕਰਦਿਆਂ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਕਹਿੰਦੇ ਵਾਹਿਗੁਰੂ। ਅਸੰਖ ਪਾਪੀ ਪਾਪ ਕਰ ਜਾਹੇ, ਅੱਗੇ ਕਹਿੰਦੇ ਅਸੰਖ ਕੂੜਿਆਰ ਕੂੜੇ ਫਿਰਾਂ। ਹੁਣ ਤੁਸੀਂ ਕਦੀ ਨੋਟ ਕੀਤਾ ਕਿ ਨਹੀਂ, ਪਰ ਹੁਣ ਕਰਿਓ, ਤੁਹਾਡੇ ਇਰਦ ਗਿਰਦ ਤੁਹਾਨੂੰ ਇਹੋ ਜਿਹੇ ਬੜੇ ਨਜ਼ਰ ਆਉਣਗੇ, ਗੱਲ ਗੱਲ ਦੇ ਉੱਤੇ ਝੂਠ, ਬਿਨਾਂ ਵਜ੍ਹਾ ਤੋਂ ਝੂਠ, ਮਜ਼ਾਕ ਦੇ ਵਿੱਚ ਝੂਠ, ਬੱਚਿਆਂ ਨਾਲ ਝੂਠ, ਘਰਦਿਆਂ ਨਾਲ ਝੂਠ ਹੈ ਜੀ, ਤੇ ਇੱਕ ਝੂਠ ਨੂੰ ਲੁਕਾਉਣ ਵਾਸਤੇ ਹਜ਼ਾਰਾਂ ਝੂਠ। ਕਹਿ ਦਿਓ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਕਿਉਂਕਿ ਬੀਜ ਝੂਠ ਦਾ ਬੋਲਿਆ, ਫਲ ਵੀ ਵੱਢ ਰਿਹਾ, ਅਨੰਤ ਗੁਣਾ ਵੱਧ ਜਾਂਦਾ ਕੰਮ। ਇੱਕ ਝੂਠ ਨੂੰ ਲੁਕਾਉਣ ਵਾਸਤੇ ਫਿਰ ਸੈਂਕੜੇ ਹਜ਼ਾਰਾਂ ਗੁਣਾ ਝੂਠ ਬੋਲਦੇ ਨੇ, ਤੇ ਉਹਨਾਂ ਨੂੰ ਇਸ ਚੀਜ਼ ਦਾ ਕਈ ਵਾਰੀ ਅਹਿਸਾਸ ਵੀ ਨਹੀਂ ਹੁੰਦਾ ਕਿ ਉਹ ਝੂਠ ਬੋਲ ਰਹੇ ਨੇ, ਕਿਉਂਕਿ ਉਹਨਾਂ ਦੀ ਫਿਤਰਤ ਹੀ ਇਹੋ ਜਿਹੀ ਬਣ ਜਾਂਦੀ ਹੈ। ਸੁਭਾਅ ਹੀ ਗੱਲ ਗੱਲ ਦੇ ਉੱਤੇ, ਮਜ਼ਾਕ ਦੇ ਵਿੱਚ, ਹਰ ਗੱਲ ਦੇ ਉੱਤੇ ਝੂਠ ਹੀ ਬੋਲੀ ਜਾਣਗੇ। ਕਹਿੰਦੇ ਵਾਹਿਗੁਰੂ। ਪਰ ਸਾਹਿਬ ਤੇ ਕਹਿੰਦੇ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਕਈ ਵਾਰੀ ਬੰਦਾ ਨਹੀਂ ਵੀ ਲੋੜ ਨਾ ਜਿੱਥੇ ਉੱਥੇ ਵੀ ਝੂਠ ਬੋਲੀ ਜਾਂਦਾ। ਮੈਂ ਇੱਕ ਵਾਰੀ ਅੱਗੇ ਵੀ ਦੀਵਾਨ ਵਿੱਚ ਬੇਨਤੀ ਕੀਤੀ ਸੀ, ਮੰਨ ਲਓ ਕਿਸੇ ਦੇ ਉੱਤੇ ਬੁਰਾ ਵਕਤ ਹੈ, ਪਤਾ ਹੈ ਇਹ ਔਰਤ ਤੇ ਤਿੰਨ ਚਾਰ ਗੁੰਡੇ ਦੇ ਮਗਰ ਲੱਗੇ ਨੇ, ਬਦਮਾਸ਼ ਪਿੱਛੇ ਲੱਗੇ ਨੇ, ਉਹ ਆ ਗਈ ਤੁਹਾਡੇ ਘਰ ਦੇ ਵਿੱਚ, ਪਿੱਛੇ ਗੁੰਡੇ ਵੀ ਆ ਗਏ, ਬਦਮਾਸ਼ ਵੀ, ਉਹਨਾਂ ਨੇ ਪੁੱਛਿਆ ਬਈ ਇੱਥੇ ਕੋਈ ਔਰਤ ਤੇ ਨਹੀਂ ਆਈ? ਤੁਸੀਂ ਜੇ ਉਸ ਵੇਲੇ ਕਹਿ ਦਿੱਤਾ ਨਹੀਂ ਆਈ, ਉੱਥੇ ਬੋਲਿਆ ਹੋਇਆ ਝੂਠ ਤੁਹਾਡਾ ਸੱਚ ਤੋਂ ਵੀ ਵੱਡਾ ਹੈ। ਕਹਿੰਦੇ ਵਾਹਿਗੁਰੂ। ਅੱਗੇ ਅੱਗੇ ਜਾ ਰਹੀ ਹੋਵੇ ਗਾਂ, ਪਿੱਛੇ ਪਿੱਛੇ ਆਵੇ ਕਸਾਈ, ਤੁਸੀਂ ਵੇਖ ਲਿਆ ਗਾਂ ਨੂੰ ਇੱਧਰ ਗਈ ਹੈ, ਪਰ ਜਦੋਂ ਕਸਾਈ ਆ ਕੇ ਤੁਹਾਡੇ ਕੋਲੋਂ ਪੁੱਛੇ ਬਈ ਤੁਸੀਂ ਵੇਖਿਆ, ਤੁਸੀਂ ਉਸ ਵੇਲੇ ਕਹਿ ਦਿਓ ਮੇਰਾ ਧਿਆਨ ਨਹੀਂ ਪਿਆ, ਬਈ ਕਿੱਧਰ ਗਈ ਕੋਈ ਅੰਦਾਜ਼ਾ, ਤੇ ਤੁਸੀਂ ਉਹਨੂੰ ਦੱਸ ਦਿਓ ਜਿੱਧਰ ਗਈ ਉਹਦੀ ਜਗ੍ਹਾ ਤੇ ਉਲਟ ਦੱਸ ਦਿਓ ਇੱਧਰ ਗਈ ਹੈ, ਉੱਥੇ ਤੁਹਾਡਾ ਬੋਲਿਆ ਹੋਇਆ ਝੂਠ ਸੱਚ ਤੋਂ ਵੱਡਾ ਹੈ, ਕਿਉਂਕਿ ਤੁਹਾਡੇ ਬੋਲੇ ਹੋਏ ਝੂਠ ਨਾਲ ਕਿਸੇ ਦੀ ਇੱਜ਼ਤ ਬਚ ਗਈ, ਤੁਹਾਡੇ ਬੋਲੇ ਹੋਏ ਝੂਠ ਨਾਲ ਕਿਸੇ ਦੀ ਜਾਨ ਬਚ ਗਈ ਹੈਂਜੀ। ਕਹਿ ਦਿਓ ਵਾਹਿਗੁਰੂ। ਪਰ ਪਿਆਰਿਓ ਹਰ ਵੇਲੇ ਝੂਠ ਬੋਲੀ ਜਾਣਾ, ਮਜ਼ਾਕ ਵਿੱਚ ਵੀ ਝੂਠ ਬੋਲੀ ਜਾਣਾ, ਗੱਲਾਂ ਗੱਲਾਂ ਵਿੱਚ ਝੂਠ ਬੋਲੀ ਜਾਣਾ, ਬਿਨਾਂ ਵਜ੍ਹਾ ਤੋਂ ਝੂਠ ਬੋਲੀ ਜਾਣਾ, ਤੇ ਸਾਹਿਬ ਕਹਿੰਦੇ ਇਹੋ ਜਿਹੇ ਅਸੰਖ ਹੀ ਨੇ, ਅਸੰਖ ਜਿਨ੍ਹਾਂ ਦਾ ਸੁਭਾਅ ਹੀ ਬਣ ਗਿਆ, ਉਹਨਾਂ ਨੂੰ ਅਹਿਸਾਸ ਹੀ ਨਹੀਂ ਅਸੀਂ ਗਲਤ ਬੋਲ ਰਹੇ ਹਾਂ, ਅਹਿਸਾਸ ਹੀ ਨਹੀਂ, ਤੇ ਉਸ ਵੇਲੇ ਆਪਣੀ ਟੌਰ ਬਣਾਉਂਦੇ ਨੇ, ਵੇਖਿਆ ਸੀ ਇੱਦਾਂ ਦੀ ਗੱਲ ਕੀਤੀ, ਜਦੋਂ ਜਾਂਦੇ ਨੇ ਬਾਕੀ ਬਾਅਦ ਵਿੱਚ ਗੱਲਾਂ ਕਰਦੇ ਨੇ, ਵੇਖੋ ਜੀ ਇਹਦਾ ਤੇ ਸੁਭਾਅ ਹੀ ਇਹੋ ਜਿਹਾ। ਕਹਿੰਦੇ ਵਾਹਿਗੁਰੂ। ਤੇ ਜਦੋਂ ਦੂਰੋਂ ਵੀ ਉਹ ਬੰਦਾ ਆਉਂਦਾ ਹੋਵੇ ਨਾ, ਦੂਰੋਂ ਵੀ ਲੋਕੀ ਕਹਿ ਦਿੰਦੇ ਨੇ ਆ ਗਿਆ ਹੀ, ਉਹਨੇ ਹੁਣ ਏਦਾਂ ਦੀ ਗੱਲ ਕਰਨੀ, ਕਿਉਂਕਿ ਉਹਦੀ ਫਿਤਰਤ ਹੀ ਇਹੋ ਜੀ, ਲੋਕਾਂ ਨੂੰ ਪਤਾ ਲੱਗ ਜਾਂਦਾ। ਅਸੰਖ ਕੂੜਿਆਰ ਕੂੜੇ ਫਿਰਾਂ, ਅਸੰਖ ਨੇ ਜਿਹੜੇ ਗੱਲ ਗੱਲ ਦੇ ਉੱਤੇ ਝੂਠ ਬੋਲਦੇ ਨੇ। ਕਹਿੰਦੇ ਵਾਹਿਗੁਰੂ। ਤੇ ਅੱਗੇ ਸਾਹਿਬ ਕਹਿੰਦੇ ਅਸੰਖ ਮਲੇਸ਼ ਮਲ ਭਖ ਖਾਏ, ਕਹਿੰਦੇ ਅਨੰਤ ਹੀ ਇਹੋ ਜਿਹੇ ਨੇ ਜਿਹੜੇ ਮੈਲਾ ਖਾਂਦੇ ਨੇ, ਗੰਦਾ ਖਾਂਦੇ ਨੇ, ਗੰਦਗੀ ਖਾਂਦੇ ਨੇ, ਜਿਹੜੀ ਚੀਜ਼ ਨਹੀਂ ਵੀ ਖਾਣੀ ਚਾਹੀਦੀ ਨਾ ਉਹ ਵੀ ਖਾਂਦੇ ਨੇ, ਤੁਸੀਂ ਵੇਖਿਆ ਹੀ ਹੈ। ਚੀਨ ਵਿੱਚ ਵੀ ਹੋਰ ਕਈ ਥਾਵਾਂ ਤੇ ਇਹੋ ਜਿਹੇ ਬੰਦੇ ਨੇ ਪਿਆਰਿਓ, ਲਾਲ ਕੀੜਿਆਂ ਨੂੰ ਨਹੀਂ ਛੱਡਦੇ ਹੈਂਜੀ, ਡੱਡੂ ਸੱਪ
ਕੋੜ ਕਰ ਲਈਆਂ ਇਹ ਚੀਜ਼ਾਂ ਨੂੰ ਵੀ ਖਾਂਦੇ ਨੇ। ਅੱਜ ਤੋਂ ਤਕਰੀਬਨ ਡੇਢ ਦੋ ਸਾਲ ਪਹਿਲੇ ਦੀ ਗੱਲ ਹੈ, ਮੈਂ ਇੰਗਲੈਂਡ ਸਾਂ ਤੇ ਮੈਨੂੰ ਇੱਕ ਗੁਰਮੁਖ ਪਿਆਰਾ ਮਿਲਿਆ। ਉਹਨੇ ਵੈਸੇ ਗੱਲਾਂ ਗੱਲਾਂ ਦੇ ਵਿੱਚ ਵਿਚਾਰ ਚੱਲ ਪਈ ਤੇ ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਜੀ ਅੱਜ ਕੱਲ੍ਹ ਵੇਖੋ ਖਾਣ ਦੇ ਵਿੱਚ ਵੀ ਕਿੰਨੀ ਗਿਰਾਵਟ ਆ ਗਈ ਹੈ। ਮੈਂ ਕਿਹਾ ਕੀ ਹੋਇਆ? ਕਹਿੰਦਾ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ, ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਕਈ ਇਹੋ ਜਿਹੇ ਬੰਦੇ ਨੇ, ਕਹਿੰਦੇ ਬਾਂਦਰ ਨੂੰ ਫੜ ਲੈਂਦੇ ਨੇ, ਬਾਂਦਰ ਨੂੰ ਫੜ ਕੇ ਨਾ ਪਿੰਜਰੇ ਦੇ ਵਿੱਚ ਜਕੜ ਲੈਂਦੇ ਨੇ ਤੇ ਉਹਨੂੰ ਜਕੜਨ ਤੋਂ ਬਾਅਦ ਉਹ ਜਿੰਦੇ ਬਾਂਦਰ ਦੀ ਨਾ ਉੱਤੋਂ ਲਾਉਂਦੇ ਨੇ ਖੋਪੜੀ ਤੇ ਜਿਹੜਾ ਖੂਨ ਹੈ ਨਾ ਪਾਈਪ ਪਾ ਕੇ ਖੂਨ ਉਹਦਾ ਪੀਂਦੇ ਨੇ। ਕਹਿੰਦੇ ਜੀ ਇਹਦੇ ਨਾਲ ਤਾਕਤ ਆਉਂਦੀ ਹੈ। ਦੇਖੋ ਬੰਦੇ ਦਾ ਖਾਣ ਦਾ ਮਿਆਰ ਵੀ ਕਿੰਨਾ ਥੱਲੇ ਚਲਿਆ ਗਿਆ, ਕਿੰਨਾ ਥੱਲੇ, ਤੇ ਤੁਹਾਨੂੰ ਪਤਾ ਹੀ ਇਹਦਾ ਨਤੀਜਾ ਕੀ ਹੋਇਆ, ਕਿਹੋ ਜੀ ਭਿਆਨਕ ਬਿਮਾਰੀ ਆਈ ਹੈ। ਫਿਰ ਉਹਨਾਂ ਬੰਦਿਆਂ ਤੋਂ ਹੀ ਕਰੋਨਾ ਵਰਗੀ ਭਿਆਨਕ ਬਿਮਾਰੀ ਜਿਹਨੇ ਪੂਰੇ ਵਰਲਡ ਨੂੰ ਹੀ ਜਕੜ ਕੇ ਰੱਖ ਦਿੱਤਾ ਹੈ। ਮਹਾਰਾਜ ਕਹਿੰਦੇ ਇਹੋ ਜਿਹੇ ਅਸੰਖੀ ਨੇ ਜਿਹੜੇ ਮੈਲਾ ਖਾਂਦੇ ਨੇ, ਗੰਦਾ ਖਾਂਦੇ ਨੇ, ਜਿਹੜੀ ਚੀਜ਼ ਨਹੀਂ ਖਾਣੀ ਚਾਹੀਦੀ ਉਹ ਵੀ ਖਾਂਦੇ ਨੇ। ਕਹਦੇ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ। ਅੱਗੇ ਕਹਿੰਦੇ ਅਸੰਖ ਮਲੇਸ਼ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰੇ ਭਾਰ। ਕਹਿੰਦੇ ਅਨੇਕਾਂ ਹੀ ਨੇ ਜਿਹੜੇ ਨਿੰਦਿਆ ਕਰਕੇ ਦੂਜਿਆਂ ਦਾ ਭਾਰ ਆਪਣੇ ਸਿਰ ਤੇ ਚੁੱਕ ਲੈਂਦੇ ਨੇ। ਨਿੰਦਿਆ ਕੀ ਇਹ ਗੱਲ ਘਟਾ ਕੇ ਬਿਆਨ ਕਰਨੀ ਤੇ ਗੱਲ ਵਧਾ ਕੇ ਬਿਆਨ ਕਰਨੀ ਉਹ ਉਸਤਤ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਸਤਤ ਨਿੰਦਾ ਦੋਂ ਤਿਆਗੇ ਖੋਜੇ ਪਦ ਨਿਰਬਾਨਾ। ਗੱਲ ਘਟਾ ਕੇ ਕਰਨੀ ਉਹ ਨਿੰਦਿਆ ਵਧਾ ਕੇ ਕਰਨੀ ਉਸਤਤ। ਤੇ ਇੱਕ ਮੇਰੀ ਬੇਨਤੀ, ਜੇ ਨਿੰਦਿਆ ਕਰਨ ਦਾ ਸੁਭਾਅ ਨਹੀਂ ਨਾ ਜਾਂਦਾ, ਨਿੰਦਿਆ ਕਰੋ ਆਪਣੀ ਡੱਟ ਕੇ ਹੈਂਜੀ, ਤੇ ਉਸਤਤ ਕਰਨ ਦਾ ਸੁਭਾਅ ਨਹੀਂ ਨਾ ਜਾਂਦਾ, ਉਸਤਤ ਕਰੋ ਆਪਣੇ ਗੁਰੂ ਰਾਮਦਾਸ ਦੀ ਡੱਟ ਕੇ। ਕਹਿੰਦੇ ਵਾਹਿਗੁਰੂ। ਮਹਾਰਾਜ ਕਹਿੰਦੇ ਇਹੋ ਜੇ ਅਸੰਖ ਨਿੰਦਕ ਸਿਰ ਕਰੇ ਭਾਰ। ਤੇ ਕਬੀਰ ਸਾਹਿਬ ਜੀ ਦਾ ਕਥਨ ਹੈ, ਕਹਿੰਦੇ ਹਿਰਦੈ ਸ਼ੁੱਧ ਜੋ ਨਿੰਦਾ ਹੋਏ। ਕਹਿੰਦੇ ਜਿਹਦੀ ਨਿੰਦਿਆ ਹੁੰਦੀ ਹੈ ਨਾ ਉਹਦਾ ਖਿਰਦਾ ਦਿਨੋ ਦਿਨ ਸ਼ੁੱਧ ਹੋਈ ਜਾਂਦਾ ਹੈ। ਹਮਰੇ ਕੱਪੜੇ ਨਿੰਦਕ ਧੋਏ। ਕਹਿੰਦੇ ਵਾਹਿਗੁਰੂ। ਮਨ ਦੇ ਕੱਪੜਿਆਂ ਨੂੰ ਧੋਣ ਦੀ ਜ਼ਿੰਮੇਵਾਰੀ, ਪਾਪਾਂ ਨੂੰ ਧੋਣ ਦੀ ਜ਼ਿੰਮੇਵਾਰੀ ਨਿੰਦਕ ਆਪਣੇ ਸਿਰ ਤੇ ਚੱਕ ਲੈਂਦਾ ਹੈ। ਇੱਥੋਂ ਤੱਕ ਵੀ ਕਿਹਾ, ਕਹਿੰਦੇ ਨਿੰਦੋ ਨਿੰਦੋ ਮੋਕੋ ਲੋਗ, ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਕਹਿੰਦੇ ਨਿੰਦਾ ਕਰਨ ਵਾਲਾ ਉਹ ਮੇਰਾ ਮਾਈ ਬਾਪ ਹੈ। ਜਿਵੇਂ ਮਾਂ ਸਾਡੀ ਗੰਦਗੀ ਨੂੰ ਹੱਥਾਂ ਨਾਲ ਸਾਫ ਕਰਦੀ ਹੈ ਨਾ, ਕਹਿੰਦੇ ਨਿੰਦਿਆ ਕਰਨ ਵਾਲਾ ਸਾਡੀ ਗੰਦਗੀ ਨੂੰ ਆਪਣੀ ਜ਼ੁਬਾਨ ਨਾਲ ਸਾਫ ਕਰਦਾ ਹੈ। ਕਹਿੰਦੇ ਵਾਹਿਗੁਰੂ। ਪਰ ਕਹਿੰਦੇ ਇਹੋ ਜਿਹੇ ਅਸੰਖ ਨੇ, ਅਸੰਖ ਅਸੰਖ ਨਿੰਦਕ ਸਿਰ ਕਰੇ ਭਾਰ। ਅੱਗੇ ਕਹਿੰਦੇ ਨਾਨਕ ਨੀਚ ਕਹੇ ਵਿਚਾਰ। ਵੇਖੋ ਅੱਗੇ ਕਹਿੰਦੇ ਕੁਦਰਤ ਕਵਣ ਕਹਾਂ ਵਿਚਾਰ, ਹੁਣ ਕਹਿੰਦੇ ਨਾਨਕ ਨੀਚ। ਜਿੱਥੇ ਭਗਤਾਂ ਦੀ ਗਿਣਤੀ ਆਈ, ਮਹਾਰਾਜ ਨੇ ਆਪਣਾ ਨਾਮ ਸ਼ਾਮਿਲ ਨਹੀਂ ਕੀਤਾ। ਮਹਾਰਾਜ ਦਾ ਕਿੱਡਾ ਨਿਮਾਣਾਪਨ, ਕਿੱਡੀ ਨਿਮਰਤਾ। ਜਿੱਥੇ ਪਿਆਰਿਓ ਆਈ ਏ ਨਿੰਦਕਾਂ ਦੀ ਗੱਲ, ਜਿੱਥੇ ਆਈ ਏ ਮੂਰਖਾਂ ਦੀ ਗੱਲ, ਚੋਰਾਂ ਦੀ ਗੱਲ, ਹਰਾਮ ਖੋਰਾਂ ਦੀ ਗੱਲ, ਜਬਰੀ ਹੁਕਮ ਕਰਨ ਵਾਲਿਆਂ ਦੀ ਗੱਲ, ਦੂਜਿਆਂ ਦੀ ਕਮਾਈ ਖਾਣ ਵਾਲਿਆਂ ਦੀ ਗੱਲ, ਪਾਪੀਆਂ ਦੀ ਗੱਲ, ਝੂਠਿਆਂ ਦੀ ਗੱਲ, ਗੰਦਗੀ ਖਾਣ ਵਾਲਿਆਂ ਦੀ, ਨਿੰਦਿਆ ਕਰਨ ਵਾਲਿਆਂ ਦੀ ਗੱਲ ਆਈ, ਬਾਪੂ ਨਾਨਕ ਨੇ ਆਪਣੇ ਆਪ ਨੂੰ ਉਸ ਲਿਸਟ ਵਿੱਚ ਸ਼ਾਮਿਲ ਕੀਤਾ ਹੈ। ਕਿੱਡੀ ਨਿਮਰਤਾ! ਅਸੀਂ ਇਹ ਚੀਜ਼ ਬੋਲ ਵੀ ਨਹੀਂ ਸਕਦੇ ਜਿਹੜੀ ਸਾਹਿਬ ਨੇ ਆਪਣੇ ਪ੍ਰਤੀ ਕਹਿ ਦਿੱਤੀ। ਐਡਾ ਨਿਮਾਣਾ ਪਰ ਉਹ ਤੂੰ ਅਖਵਾਉਣਾ ਗੁਰੂ ਨਾਨਕ ਦਾ ਸਿੱਖ, ਤੂੰ ਹੰਕਾਰ ਵਿੱਚ ਫਿਰ ਗੱਲ ਤੇ ਨਾ ਬਣੀ। ਜੇ ਬਾਬਾ ਨਾਨਕ ਆਪ ਨਿਰੰਕਾਰ ਏ ਤੇ ਆਪਣੇ ਆਪ ਨੂੰ ਕਹਿੰਦਾ ਨਾਨਕ ਨੀਚ ਕਹੇ ਵਿਚਾਰ, ਤੇ ਤੂੰ ਵੀ ਕਿਸੇ ਗੱਲ ਦਾ ਦਮ ਨਾ ਮਾਰ। ਕਹਿੰਦੇ ਵਾਹਿਗੁਰੂ। ਮਹਾਰਾਜ ਕਹਿੰਦੇ ਇਹ ਜਿਹੜੀ ਮੈਂ ਸਾਰੀ ਵਿਚਾਰ ਕੀਤੀ ਏ ਆਪਣੇ ਨਾਮ ਦੇ ਅੱਗੇ ਕੀ ਲਾਉਂਦੇ? ਕਹਿੰਦੇ ਨਾਨਕ ਨੀਚ ਕਹੇ ਵਿਚਾਰ। ਇਹ ਕੇਵਲ ਮੈਂ ਵਿਚਾਰ ਆਪਣਾ ਅਨੁਭਵ ਪ੍ਰਗਟ ਕੀਤਾ ਕੁਦਰਤ ਦੇ ਪ੍ਰਤੀ,
ਕਹਿੰਦੇ ਵਾਰਿਆਂ ਨਾ ਜਾਵਾਂ ਇੱਕ ਵਾਰ, ਮੈਂ ਤੇ ਤੇਰੇ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਰ, ਹੇ ਪਰਮੇਸ਼ਰ ਜੋ ਤੈਨੂੰ ਚੰਗਾ ਲੱਗਦਾ ਉਹੋ ਹੀ ਮੈਨੂੰ ਚੰਗਾ ਲੱਗਦਾ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਜੁਗੋ ਜੁਗ ਅਟਲ ਹੈ, ਹੇ ਨਿਰੰਕਾਰ ਪਾਤਸ਼ਾਹ ਤੂੰ ਸਦਾ ਹੀ ਅਟਲ ਹੈ। ਕਹਿੰਦੇ ਵਾਹਿਗੁਰੂ। ਇਹ ਜੋ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਇਸ ਪੌੜੀ ਦੀ ਸੇਵਾ ਲਈ, ਸਮਾਂ ਹੋ ਗਿਆ ਸਮਾਪਤੀ ਦਾ। ਆਪਣੀ ਰਫਤਾਰ ਇਹ ਸਮਾਂ ਇੱਦਾਂ ਭੱਜਦਾ ਜਾਂਦਾ ਹੈ ਜਿਵੇਂ ਲੱਗਦਾ ਇੱਕ ਮਿੰਟ ਪਹਿਲਾਂ ਹੀ ਸ਼ੁਰੂ ਹੋਏ ਹਾਂ। ਅਤੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਕੱਲ੍ਹ ਫਿਰ ਦਿੱਤਾ ਮੇਰੇ ਗਰੀਬ ਨੂੰ ਤੁਹਾਡੇ ਦਰਸ਼ਨ ਕਰਵਾਵੇ। ਭੁੱਲ ਚੁੱਕ ਦੀ ਤੁਸੀਂ ਖਿਮਾ ਕਰ ਦੇਣਾ। ਕੁਟਾਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ, ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ ਦਾ, ਤੁਹਾਡਾ ਸੰਗਤ ਜੀ ਸ਼ੁਕਰਾਨਾ, ਧੰਨਵਾਦ। ਤੁਹਾਡੇ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ। ਜੋ ਤੁਸੀਂ ਅਸੀਸਾਂ ਦਿੰਦੇ ਹੋ, ਸਹਿਯੋਗ ਦਿੰਦੇ ਹੋ, ਆਪਣੀਆਂ ਪੋਜ਼ਿਟਿਵ ਵਾਈਬ੍ਰੇਸ਼ਨ ਸਾਡੇ ਵੱਲ ਭੇਜਦੇ ਹੋ, ਤੁਹਾਡੀਆਂ ਦੇਣੀਆਂ ਅਸੀਂ ਨਹੀਂ ਦੇ ਸਕਦੇ। PTC ਦੀ ਸਾਰੀ ਟੀਮ ਦਾ ਧੰਨਵਾਦ। ਬਾਕੀ ਯੂਟਿਊਬ 'ਤੇ ਭਾਈ ਅਮਨਦੀਪ ਸਿੰਘ ਜੀ ਓਫੀਸ਼ੀਅਲ ਚੈਨਲ ਬਣਾਇਆ ਗਿਆ ਜਿਹਦੇ ਉੱਤੇ ਰਾਤ ਨੂੰ ਰੋਜ਼ 8 ਵਜੇ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ। ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ। ਭੁੱਲ ਚੁੱਕ ਦੀ ਖਿਮਾ, ਕੱਲ੍ਹ ਫਿਰ ਇਸੇ ਸਮੇਂ ਤੁਹਾਡੇ ਦਰਸ਼ਨ ਹੋਣ। ਤਦ ਤੱਕ ਦੇ ਲਈ ਦਿਓ ਆਗਿਆ, ਪਿਆਰ ਸਹਿਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।